त्रिंजन। कहानी मनशा याद, आवाजों पेशकश इलियास गोंदल। भेड़ा दा वाड़ा। मौलवी होरी पढ़े लिखे सियाने बंदे सन, बड़े वल नाल अड़ौनी विचों निकल गए। उन्हां आख्या, मैं हलाल जरूर कीती सी पर मैनू नहीं पता की दी सी। सजावल मोची मैनू सद के लै गया सी, उन्हें खल भी लाई सी, उन्हूं पता होना है। हुक्म होया, सजावल मोची नूं हाजर किया जाए। सजावल मोची दे पैरों थल्यों जीवी निकल गई। इन्हां कमी कारां दे पैरों थले जीवी होंदी किन्नी है। चढ़दे वाले आख्या, हक सच दी गल करी ओए मोचिया, नहीं ते परत के पिंड ना वड़ी। लेंदे वाले आख्या, ओए बहुता बकरात सकरात ना बनदा फिरी, अग्गा पिछा घाटा वादा सोच के गल करी। सजावल दी समझ विच ना हुंदा की करे ते किथे जाए। सोचदा पिंड छड़ के ते जिया जन्नत टिंड भांडा लै के किधरे टुर जाए। मैं हलाशेरी दिती, किताब विच लिखिया ए सच नूं सत्ते ही खैरां हुंदियां ने। उस आख्या, तेरा इलम मेरे काम नहीं आउणा पुत्रा। लेंदे वाले बड़े कपत्ते बंदे ने, उन्हां किताबी गल नहीं मननी, ना उन्हां किताबां पढ़ियां ने। वो आखन लगी, अब्बा जे तू झूठी गवाही दिती ते तू रब नूं ते मैं सहेलियां नूं की मूंह वहावांगी। उन्हें आख्या, धीए तेनूं नहीं पता रब ते फेर भी माफ कर देंदा है, पर इन्हां कपत्तियां माफ नहीं करना। मैथों सीधा सावां सच ना बुलवाओ, विचकार दा कोई तीजा राह दसो। असीं तिन्ने सिर जोड़ के बैठे पर सानू विचकारला तीजा राह ना सुझिया। कई तरकीबां सोचदे मते पकांदे पर फेर आपों ढा देंदे। इंजे करदियां कई दिन लंघ गए ते तरीख नेड़े आ गई। वो दो दिला जिहा हो के विचकारले रस्ते बारे सोचदा तरीफ भुगतन टुर गया। पर जदों वो बयान देन लगा उन्हूं सारियां सलाहीं भुल गईयां ते ओहो कुछ चेते रहा जो होया वापरिया सी। वो आपों भी हैरान सी भई सच दा कौड़ा प्याला वो डीक ला के किवें पी गया। अदालतों बाहर आ के उन्हें लेंदे वालियां दियां ठोडियां नूं हथ लाए, पर उन्हां बग्याड़ां वर्गे मूँह पाड़ के आख्या, तेरे अपने घर विच वी भेड़ है, हुण वेखने आ उन्हूं कोई जाण तों किवें बचाना है। सजावल सिर तों लै के पैरों तक कंब गया। उन्हें सोचा सी बहुता होया ते उहदी सेब बंद कर छड़नगे जां पिंडों कढ देणगे, पर उन्हें यह नहीं सी सोचा। इंज यह कोई बहुती अचरज गल भी नहीं सी। उन्हां अपने तुल दे शरीकां दी भेड़ दीं दिहाड़े कोह के खा छड्डी सी। वो तो एक मरेड़ा जिहा कमी सी। उन्हूं होर ते कुछ ना सुझिया, भजो भज किसी तरह उन्हां तों पहलों पिंड अपड़ गया तां जे छेती नाल अपनी भेड़ नूं किधरे लुका देवे। भेड़ मैं करदी रही, पर उन्हूं कन्नूं फड़ के तरीकी तरीकी एक वड्डी हवेली दे एक निक्के जे कोठे विच डक गया। हवेली वालियां पुछिया ते उन्हें पार्टी पुराणी पग ला के उन्हां दियां पैरां ते रख दित्ती। मेरे कुछ दिहाड़े कढ छड्डो, इन्ने विच मैं कोई होर पक्का सरबंध कर लवांगा। कोई गल नहीं, तू फिक्र ना कर, पर किसे नूं पता ना लगे। दूजे दिन पिंड विच सवेर ते होई, पर हर पासे इको चुप सी। इंज जापदा सी जिवें पिंड विच सारे ओपरे लोकी आए होए ने। चिड़ियां आलणियां विचों बाहर ना आईयां, घुग्गियां घुग्गू कू भुल गईयां, बतकां नूं छप्पड़ां विच तारियां लाणियां ते कावां नूं परौणियां दे सुनेहे अपड़ाणे विसर गए। कबूतरां नूं कलाबाजियां
ਤੇ ਬੀਂਡਿਆਂ ਨੂੰ ਸੁਰਾਂ ਭੁੱਲ ਗਈਆਂ। ਰੁੱਖ ਇੱਕ ਦੂਜੇ ਨਾਲ ਗੱਲਾਂ ਕਰਨੀਆਂ ਛੱਡ ਬੈਠੇ ਤੇ ਗਲੀਆਂ ਦੇ ਉਰਾਰ ਪਾਰ ਖਲੋਤੀਆਂ ਕੰਧਾਂ ਇੱਕ ਦੂਜੀ ਨਾਲ ਦੁੱਖ ਸੁੱਖ ਕਰਨੀਆਂ ਭੁੱਲ ਗਈਆਂ। ਘਰਾਂ ਦੇ ਬੂਹੇ ਮੋਏ ਹੋਏ ਬੰਦਿਆਂ ਦੀਆਂ ਅੱਖਾਂ ਵਾਂਗ ਚੌੜ ਚਪੱਟ ਖੁੱਲ੍ਹੇ ਰਹਿ ਗਏ। ਹੱਸ ਕੇ ਗੱਲ ਕਰਨਾ ਉਹਦਾ ਸੁਭਾਅ ਸੀ ਤੇ ਉਹਨੇ ਜਿਸ ਕਿਸੇ ਨਾਲ ਵੀ ਕਦੀ ਆਉਂਦਿਆਂ ਜਾਂਦਿਆਂ ਸਹਿਜ ਸੁਭਾਅ ਨਾਲ ਗੱਲ ਕੀਤੀ ਸੀ ਉਹ ਸਿਰ ਵਿੱਚ ਖੇ ਪਾਈ ਬੈਠਾ ਸੀ। ਚੋਪੜੇ ਬੋਦਿਆਂ ਕਾੜਵੇਂ ਕੁੜਤਿਆਂ ਤੇ ਉੱਚੀ ਨੋਕ ਦੀਆਂ ਤਿੱਲੇ ਵਾਲੀਆਂ ਜੁੱਤੀਆਂ ਵਾਲੇ ਗਲੋਂ ਨੰਗੇ ਤੇ ਪੈਰੋਂ ਵਾਣੇ ਗਲੀਆਂ ਵਿੱਚ ਡੌਰ ਬੌਰ ਠੇਡੇ ਖਾਣ ਲੱਗ ਪਏ। ਤੰਦੂਰਾਂ ਵਿੱਚੋਂ ਸੜੀਆਂ ਰੋਟੀਆਂ ਨਿਕਲਦੀਆਂ, ਖੂਹੀ ਦੀ ਚਰਖੜੀ ਗੇੜਿਆਂ ਨਾ ਗਿੜਦੀ ਤੇ ਬੋਕਾ ਇੰਨਾ ਭਾਰਾ ਜਾਪਦਾ ਭਾਈ ਦੋ ਦੋ ਜਣੀਆਂ ਰਲ ਕੇ ਵੀ ਨਾ ਖਿੱਚ ਸਕਦੀਆਂ। ਇੱਕ ਪੰਜ ਫੁੱਲ ਸ਼ਹਿਜ਼ਾਦੀ ਦੇ ਪਿੰਡੇ ਦੀ ਲੋਕ ਗੁਆਚ ਜਾਣ ਪਰੋਂ ਜਿਵੇਂ ਸਾਰਾ ਪਿੰਡ ਹਨੇਰੇ ਵਿੱਚ ਡੁੱਬ ਗਿਆ ਸੀ। ਉਹਦੇ ਮਾਪਿਆਂ ਮਸ਼ਹੂਰ ਕੀਤਾ ਭਾਈ ਉਹਦੀ ਮਾਮੀ ਵੱਲ ਨਹੀਂ ਸੀ, ਉਹਦਾ ਮਾਮਾ ਆਇਆ ਤੇ ਰਾਤੋ ਰਾਤ ਉਹਨੂੰ ਨਾਲ ਲੈ ਗਿਆ। ਪਰ ਕਿਸੇ ਨੂੰ ਇਸ ਗੱਲ 'ਤੇ ਯਕੀਨ ਨਾ ਆਉਂਦਾ। ਸਾਰਿਆਂ ਨੂੰ ਪਤਾ ਸੀ ਉਹ ਆਪਣੇ ਮਮੇਰ ਨਾਲ ਵਿਆਹ ਕਰਨ ਤੋਂ ਇਨਕਾਰ ਕਰ ਚੁੱਕੀ ਸੀ ਅਤੇ ਉਹਦੇ ਨਾਨਕੇ ਚਰੋਕਣੇ ਰਹਿੰਦ ਸਨ। ਪਰ ਇਸ ਗੱਲ ਦੀ ਵੀ ਕਿਸੇ ਨੂੰ ਸਮਝ ਨਾ ਆਉਂਦੀ ਉਹ ਗਈ ਕਿੱਧਰ ਅਤੇ ਕਿਹਦੇ ਨਾਲ, ਕਿਉਂ ਜੇ ਜਿਨ੍ਹਾਂ ਮੁਸ਼ਟੰਡਿਆਂ ਵਿੱਚੋਂ ਕਿਸੇ ਨਾਲ ਉਹ ਉੱਧਲ ਸਕਦੀ ਸੀ ਉਹ ਸਾਰੇ ਅਤੇ ਗਲੀਆਂ ਦੇ ਕੱਖ ਰੋਲਦੇ ਅਤੇ ਹੌਕੇ ਭਰਦੇ ਫਿਰਦੇ ਸਨ। ਉਹਦੀਆਂ ਸਹੇਲੀਆਂ ਵਿੱਚੋਂ ਸਿਰਫ ਸ਼ਹੀਦ ਹੁਸੈਨ ਨੂੰ, ਜਿਹੜੀ ਘਰਾਂ ਵਿੱਚ ਬੋਕਰਬਾਰੀ ਕਰਦੀ ਸੀ, ਪਤਾ ਸੀ ਭਾਈ ਉਹਦੀ ਜੂਨ ਬਦਲ ਗਈ ਸੀ ਅਤੇ ਫਸਲਾਂ ਪੈਲੀਆਂ ਵਿੱਚ ਹਰਨੀ ਵਾਂਗ ਚੁੰਗੀਆਂ ਮਾਰਦੀ, ਅੰਬਾਂ ਜਾਮਨੂਆਂ ਨਾਲ ਪੀਂਘਾਂ ਪਾ ਕੇ ਝੂਟਦੀ ਅਤੇ ਤਿੱਤਲੀ ਵਾਂਗੂ ਹਵਾਵਾਂ ਵਿੱਚ ਉੱਡਦੀ ਫਿਰਦੀ ਕੁੜੀ ਰਾਤੋ ਰਾਤ ਇੱਕ ਡਰਾਕਲ ਜਿਹੀ ਭੇਡ ਵਿੱਚ ਵੱਟੀ ਗਈ ਅਤੇ ਬਘਿਆੜਾਂ ਦੇ ਡਰ ਤੋਂ ਇੱਕ ਵੱਡੀ ਹਵੇਲੀ ਦੀ ਹਨੇਰੀ ਗੁੱਠ ਵਿੱਚ ਲੁਕੀ ਹੋਈ ਸੀ। ਮੈਂ ਖੰਡੇ ਕੁੱਤੇ ਵਾਂਗੂ ਥਾਂ ਥਾਂ 'ਤੇ ਗੱਲਾਂ ਦੀ ਖੁਸ਼ਬੋ ਸੁੰਘਦਾ ਅਤੇ ਉਹਦੇ ਲਈ ਖ਼ਬਰਾਂ ਇਕੱਠੀਆਂ ਕਰਦਾ, ਉਹਦੇ ਲਈ ਕਤਲ ਕਰਨ 'ਤੇ ਫਾਹੇ ਲੱਗਣ ਵਾਲਿਆਂ ਦੀਆਂ ਸ਼ੇਖੀਆਂ ਸੁਣਦਾ, ਮੈਨੂੰ ਪਿੰਡ ਦੇ ਲੋਕਾਂ ਦੀਆਂ ਗੱਲਾਂ ਅਤੇ ਗੱਭਰੂਆਂ ਦੀਆਂ ਫਿਟਕ ਮਾਰੀਆਂ ਸੂਰਤਾਂ ਵੇਖ ਕੇ ਹਾਸਾ ਆਉਂਦਾ ਅਤੇ ਇਹ ਸੋਚ ਕੇ ਮੈਂ ਗਿੱਠ ਉੱਚਾ ਹੋ ਜਾਂਦਾ ਭਾਈ ਜਿਸ ਦੀਵੇ ਦੇ ਓਹਲੇ ਹੋਣ ਨਾਲ ਗਲੀਆਂ ਹਨੇਰੀਆਂ ਹੋ ਗਈਆਂ ਸਨ, ਉਹ ਸਾਡੇ ਘਰ ਦੀ ਇੱਕ ਕੋਠੜੀ ਵਿੱਚ ਦੀ ਰਾਤੀਂ ਲੱਟ ਲੱਟ ਕਰਦਾ ਸੀ। ਚਾਅ ਨਾਲ ਮੇਰੇ ਅੰਦਰ ਮੇਰਾ ਹਾਣੀ ਕੰਨਾਂ ਉੱਤੇ ਹੱਥ ਧਰ ਕੇ ਉੱਚੀ ਉੱਚੀ ਢੋਲੇ ਗਾਉਂਦਾ, ਛੱਤੀ ਬੰਬੀ ਟਾਲੀ ਹੇਠੇ ਪੇਡਾਂ ਦਾ ਵਾੜਾ, ਪੇਡਾਂ ਨੇ ਡਬਖੜ ਬੀਆਂ, ਛੱਤੀ ਬੰਬੀ ਟਾਲੀ ਹੇਠੇ ਪੇਡਾਂ ਦਾ ਵਾੜਾ। ਪਰ ਕਿਸੇ ਵੇਲੇ ਇਹ ਸੋਚ ਕੇ ਭਈ ਜੇ ਕਿਧਰੇ ਕਿਸੇ ਬਘਿਆੜ ਨੂੰ ਉਹਦੀ ਸੂਹ ਲੱਗ ਗਈ ਤੇ ਕੀ ਹੋਵੇਗਾ, ਮੈਂ ਪਰੇਸ਼ਾਨ ਹੋ ਜਾਂਦਾ ਤੇ ਵਿੱਚੋਂ ਵਿੱਚ ਵੈਰ ਦੀ ਸਿੱਲ ਉੱਤੇ ਕੌੜ ਦੀਆਂ ਛੁਰੀਆਂ ਰਗੜਦਾ। ਇੱਕੋ ਵੇਲੇ ਬਹੁਤ ਸਾਰੇ ਘੋੜਿਆਂ 'ਤੇ ਸਵਾਰ ਹੋ ਕੇ ਬਘਿਆੜਾਂ ਨੂੰ ਘੇਰਾ ਪਾ ਲੈਂਦਾ। ਉਹ ਮੇਰੀਆਂ ਗੱਲਾਂ ਸੁਣ ਕੇ ਬਦਲੀ ਦੇ ਖੇਵਣ ਵਾਂਗ ਹੱਸਦੀ, ਲਿਸ਼ਕਾਰੇ ਨਾਲ ਅੱਖਾਂ ਚੁੰਨੀਆਂ ਹੋ ਜਾਂਦੀਆਂ। ਕੋਠੇ ਵਿੱਚ ਚਾਨਣ ਖਿੰਡ ਜਾਂਦਾ ਤੇ ਮੇਰੇ ਅੰਦਰੋਂ ਮੇਰੇ ਤੋਂ ਦੂਣੀ ਉਮਰ ਦਾ ਮਰਦ ਨਿਕਲ ਕੇ ਉਹਦੇ ਕਦਮਾਂ ਵਿੱਚ ਬਹਿ ਜਾਂਦਾ ਤੇ ਆਖਦਾ, ਇਜ਼ਨ ਦੇਵੇਂ ਤੇ ਮੈਂ ਦੁਨੀਆਂ ਦੇ ਸਾਰੇ ਬਘਿਆੜਾਂ ਦੇ ਢਿੱਡ ਪਾੜ ਆਵਾਂ। ਉਹ ਆਪਣੇ ਕੂਲੇ ਮਲੂਕ ਹੱਥ ਨਾਲ ਮੇਰਾ ਹੱਥ ਫੜ ਕੇ ਕੋਲ ਬਹਾ ਲੈਂਦੀ ਤੇ ਨਿੰਮੀ ਨਿੰਮੀ ਆਵਾਜ਼ ਵਿੱਚ ਅਬਦਸਤਾਰ ਦੀ ਯੂਸਫ ਜ਼ੁਲੈਹਾ ਗਾਉਣ ਲੱਗ ਪੈਂਦੀ, ਏ ਮੈਂ ਸੇ ਮਾਰ ਮੁਕਾਈਆਂ ਦੇਸੋਂ ਦੂਰ ਕਰਾਈਆਂ, ਏ ਮੈਂ ਸੇ ਮਾਰ ਮੁਕਾਈਆਂ ਦੇਸੋਂ ਦੂਰ ਕਰਾਈਆਂ।
मेरिया स्कूल दिया किताबा ते घर विच रखे पंजाबी शायरी दे सारे मजमूए एक एक करके मुक गए, पर हनेरा ना मुकया। उस सारा दिन अंदर डकी रही, राती थोड़े चेर लई वेड़े विच आउंदी। उन्हें खग्गियां दे रंग परंगे छाबे ते चंगेरां बना बना के पड़छतियां पर छड़ियां, सराहणियां दे उछाड़ां ते विछाउणियां उत्ते फुल बूटे कढ कढ के उन्हें सारे घर नूं गुलजार बना दिता। घर दे निक्के वड्डे सारे बगोचे कढ छड्डे। उहदे मापे कदी कदी रात नूं चोरां वांग लुक के आउंदे ते उहनूं मिल के ते तसल्ली दे के टुर जांदे। वो आखदी, तू ना हुंदा ते मेरा साह बंद हो जाना सी, तेरे नाल गल्लां बातां करके मेरा दिल लगा रहिंदा ए ते बहुता घबरा नहीं पैंदा। वो अपने अब्बे दे सच बोलण ते बड़ी खुश सी, बड़े फखर नाल आखदी, अब्बे मेरा माण रख लिया है, हनेरा ते मुक जाएगा पर झूठ दी काल कदे ना लैंदी। वो मैनू यकीन करांदी पई वो उदास ते परेशान नहीं है, पर मैं उन्हों कैदी वर्गी जिंदगी गुजारद्या वेख के परेशान हो जांदा। विचों विच कचीचियां वटदा, खौरू कढ़दा ते कतल करन दे मनसूबे बनाउंदा रहिंदा। फिर उन्हें मेरे कोलों खत लिखवाने शुरू कर दिते। वो बोलदी जांदी ते मैं लिखदा जांदा। जेठ हाड़ दियां शिकर दुपहरां ते कदी कदी रात दे हुसड़ विच लालटैन बाल के असीं बड़ा बड़ा चेर कट्ठे बह के चिट्ठियां लिखदे लिखांदे रहिंदे। उस दे नां जिहदा नां वो कदी ना दसदी। ये बड़ियां अचरज गल्लां हुंदियां जिहड़ियां मैं किधरे पढ़ियां सुनियां नहीं सन। उहनां विच मिठी मिठी पीड़ हुंदी, उहदियां बेपरवाहियां ते बेखबरियां दे उलामे हुंदे, जुदाई ते फराक दे भांबड़ां दी अग हुंदी, पानी विच खुरदे पतासे दा जिक्र ते सिक दी कढ़ाई विच तलदी मच्छी दा सेक हुंदा। आखदी, तू कदों बोड़ेगा जदों मैं पड़था हो गई। फिर गाउण लग पैंदी, छेती बोड़ी वे तबीबा नहीं ते मैं मर गईयां। आखदी, ऐस पजे मेरा दिल हौला हो जांदा है, नहीं तो मेरा अंदर पाट जाना सी। वो उन्हूं तकीदा करदी पई वो छेती आवे ते उन्हूं बगैड़ां दे डर ते कैद जिही जिंदगी विचों कढे। लिख लिख के मेरा हथ थक जांदा पर उहदियां गल्लां ना मुकदियां। सामने बह के पखा चलदी रहिंदी, फिर चिट्ठी नूं तय करके अपने कोल रख लैंदी ते दूजे दिन दी उड़ीक शुरू कर दिंदी तां जे शीदो आवे ते खत लै जाए। कदी कदी मैनू उहदे उत्ते जिन्हों मैं उस वेले तीक वेख्या होया नहीं सी बड़ी कौड़ चढ़दी, पई ओह उहदे किसे खत दा जवाब क्यों निकलदा। पर फिर सोचदा की पता जवाब आउंदा होवे, पर ओह मैनू दसदी ना होवे। ओह लिख नहीं सी सकदी पर उहनू पढ़ना ते आउंदा ही सी। मैनू उहदे ते वी गुस्सा आउंदा, ਉਹ ਮੇਰੇ ਕੋਲੋਂ ਉਹਦਾ ਨਾਂ ਪਤਾ ਕਿਉਂ ਲੁਕਾਉਂਦੀ ਸੀ। ਪਰ ਫਿਰ ਖਿਆਲ ਆਉਂਦਾ ਹੋਰੇ ਉਹਨੂੰ ਇੰਜ ਹੀ ਕਰਨਾ ਚਾਹੀਦਾ ਏ। ਇੱਕ ਵਾਰੀ ਮੈਂ ਪੁੱਛਿਆ, ਉਹ ਆਉਂਦਾ ਕਿਉਂ ਨਹੀਂ? ਆਖਣ ਲੱਗੀ, ਜੇ ਉਹ ਆ ਗਿਆ ਤੇ ਫਿਰ ਤੇਰੀ ਕਿਹੜੀ ਲੋੜ ਰਹਿਣੀ ਹੈ? ਫਿਰ ਉਹ ਸ਼ਾਲਾ ਕਦੀ ਨਾ ਆਵੇ, ਮੈਂ ਆਖਿਆ। ਉਹ ਠਾ ਠਾ ਕਰਕੇ ਹੱਸੀ ਤੇ ਮੈਂ ਸੋਚੀ ਪੈ ਗਿਆ ਭਈ ਜਿਹਨੇ ਕਦੀ ਉਹਨੂੰ ਹੱਸਦਿਆਂ ਨਹੀਂ ਵੇਖਿਆ ਉਹ ਇਸ ਜਹਾਨ ਵਿੱਚ ਕੀ ਲੈਣ ਆਇਆ ਏ। ਉਹਦੇ ਮਾਪਿਆਂ ਦੀ ਸਲਾਹ ਸੀ ਭਈ ਉਹ ਆਪਣੇ ਮਮੇਰ ਨਾਲ ਵਿਆਹ ਕਰਨ 'ਤੇ ਰਾਜ਼ੀ ਹੋ ਜਾਵੇ, ਕਿਉਂ ਜੇ ਇਹ ਘਰ ਦੀ ਗੱਲ ਸੀ ਅਤੇ ਕਰਜ਼ ਚਾੜਿਆਂ ਬਗੈਰ ਫਰਜ਼ ਅਦਾ ਹੋ ਸਕਦਾ ਸੀ, ਪਰ ਉਹਨੂੰ ਆਪਣਾ ਮਮੇਰ ਚੰਗਾ ਨਹੀਂ ਸੀ ਲੱਗਦਾ। ਆਖਦੀ, ਅੱਲਾ ਮਾਫ਼ ਕਰੇ, ਹੈ ਤੇ ਮੇਰੇ ਮਾਮੇ ਦਾ ਪੁੱਤਰ ਪਰ ਸ਼ਕਲੋਂ ਉਹ ਵੀ ਭੇਡ ਘੁੱਟ ਲੱਗਦਾ ਏ। ਮੇਰੇ ਮਾਪਿਆਂ ਉਹਦੇ ਅੱਬੇ ਨੂੰ ਤਸੱਲੀ ਤਾਂ ਦਿੱਤੀ ਸੀ ਪਰ ਉਹਨੂੰ ਚਿਤਾਉਣੀ ਕਰਾਉਂਦੇ ਰਹਿੰਦੇ ਭਈ ਉਹ ਛੇਤੀ ਨਾਲ ਕੋਈ ਪੱਕਾ ਸਰਬੰਧ ਕਰ ਲਵੇ। ਜਿਵੇਂ ਜਿਵੇਂ ਵੇਲਾ ਲੰਘਦਾ ਰਿਹਾ ਉਹਦੇ ਮਾਪਿਆਂ ਦੀ ਸਲਾਹ ਪੱਕੀ ਹੁੰਦੀ ਗਈ ਭਈ ਉਹਦਾ ਉਹਦੇ ਮਾਮੇ ਦੇ ਘਰ ਹੀ ਵਿਆਹ ਹੋ ਜਾਏ, ਪਰ ਉਹ ਆਪਣੀ ਗੱਲ 'ਤੇ ਅੜੀ ਰਹੀ।
ਫਿਰ ਇੱਕ ਦੀ ਮੇਰੀਆਂ ਛੁੱਟੀਆਂ ਦਾ ਹਿਸਾਬ ਕਰਕੇ ਉਹ ਬੌਂਤਲ ਗਈ। ਆਖਣ ਲੱਗੀ, ਤੂੰ ਟੁਰ ਜਾਏਗਾ ਤਾਂ ਮੈਂ ਇੱਕ ਦੀ ਵੀ ਇਸ ਹਵਾਲਾਤ 'ਚ ਨਹੀਂ ਕੱਢਣਾ, ਸਾਹ ਘੁੱਟਣ ਨਾਲ ਮਰ ਜਾਣਾ ਹੈ। ਕਦੀ ਕਦੀ ਉਹਦਾ ਦਿਲ ਬਹੁਤ ਸੜਦਾ ਉਸੜਦਾ ਅਤੇ ਉਹ ਮੇਰੇ ਕੋਲੋਂ ਆਪਣੀਆਂ ਸਹੇਲੀਆਂ ਅਤੇ ਉਹਨਾਂ ਦੀਆਂ ਰੁੱਝਾਂ ਬਾਰੇ ਪੁੱਛਦੀ। ਸ਼ੀਦੋ ਆਉਂਦੀ ਅਤੇ ਉਹਦੇ ਨਾਲ ਬੜਾ ਬੜਾ ਚਿਰ ਸਿਰ ਜੋੜ ਕੇ ਹੌਲੀ ਹੌਲੀ ਹੌਰੇ ਕੀ ਗੱਲਾਂ ਕਰਦੀ। ਮੇਰੇ ਕੋਲੋਂ ਪਿੰਡ ਦੇ ਛੱਪੜਾਂ ਟੁੱਬਿਆਂ ਪੈਲੀਆਂ ਬੰਨਿਆਂ ਰੁੱਖਾਂ ਅਤੇ ਧੁੱਪੇ ਚਰਦੀਆਂ ਮੱਝਾਂ ਗਾਵਾਂ ਬਾਰੇ ਪੁੱਛਦੀ। ਬੈਠੀ ਬੈਠੀ ਗੁਆਚ ਜਾਂਦੀ, ਹੱਸਦੀ ਹੱਸਦੀ ਰੋ ਪੈਂਦੀ ਅਤੇ ਪੁੱਛਦੀ, ਜਲਾਇਆਂ ਦੇ ਬੂਹੇ ਅੱਗੇ ਗੁਲਬਾਸੀ ਨੂੰ ਫੁੱਲ ਲੱਗਦੇ ਨੇ, ਮਸੀਤ ਦੇ ਮਨਾਰਿਆਂ ਉੱਤੇ ਕਬੂਤਰ ਬਹਿੰਦੇ ਨੇ, ਦੱਖਣ ਵਾਲਾ ਖਾਲ ਵਗਦਾ ਏ, ਲੈਂਦੇ ਵਾਲਾ ਖਰਾਸ ਚੱਲਦਾ ਏ, ਖੂਹ ਦੀ ਚ ਰੱਖੜੀ ਪਾਣੀ ਕੱਢਣ ਲੱਗਿਆਂ ਰੂੰ ਰੂੰ ਕਰਦੀ ਏ। ਇੱਕ ਦੀ ਆਖਣ ਲੱਗੀ, ਹਾਲੇ ਵੀ ਅੱਖਾਂ ਨੂੰ ਤੁੰਮੇ ਲੱਗਦੇ ਅਤੇ ਬਾਲ ਉਹਨਾਂ ਦੀਆਂ ਲਿਆਰੀਆਂ ਬਣਾਉਂਦੇ ਨੇ। ਕਦੀ ਕਦੀ ਉਹ ਮੈਨੂੰ ਉਹ ਚਿੱਠੀਆਂ ਜ਼ਬਾਨੀ ਸੁਣਾਉਂਦੀ ਜਿਹੜੀਆਂ ਉਹਨੇ ਲਖਵਾ ਲਵਾ ਕੇ ਸ਼ੀਦੋ ਸੈਣ ਦੇ ਹੱਥ ਉਹਨੂੰ ਕਲੀਆਂ ਸਨ। ਮੈਂ ਹੈਰਾਨ ਹੁੰਦਾ, ਉਹਦੇ ਚੇਤੇ ਦੀ ਦਾਤ ਦਿੰਦਾ। ਉਹ ਚਿੱਠੀ ਦਾ ਮਜ਼ਮੂਨ ਸੁਣਾਉਂਦੀ ਜਾਂਦੀ ਅਤੇ ਮੈਨੂੰ ਯਾਦ ਆਉਂਦਾ ਜਾਂਦਾ ਮੈਂ ਬਿਲਕੁਲ ਇਹੋ ਕੁਝ ਲਿਖਿਆ ਸੀ। ਪਰ ਲਿਖਦਿਆਂ ਹੋਇਆਂ ਮੈਂ ਕਦੀ ਸੋਚਿਆ ਵੀ ਨਹੀਂ ਸੀ ਕਿ ਉਹ ਸਾਰੀ ਇਬਾਰਤ ਉਹਨੂੰ ਹਿਫਜ਼ ਹੋ ਜਾਂਦੀ ਹੋਣੀ ਹੈ। ਫਿਰ ਇੱਕ ਰਾਤੀਂ ਉਹਦੀ ਮਾਂ ਆਈ ਅਤੇ ਦੋਵੇਂ ਮਾਂ ਧੀ ਢੇਰ ਚਿਰ ਗੱਲਾਂ ਕਰਦੀਆਂ ਰਹੀਆਂ। ਦੂਜੇ ਦਿਨ ਮੈਂ ਸੁਣਿਆ ਪਈ ਉਹ ਆਪਣੇ ਮਮੇਰ ਨਾਲ ਵਿਆਹ ਕਰਨ 'ਤੇ ਰਾਜ਼ੀ ਹੋ ਗਈ ਹੈ। ਬੜਾ ਚੰਬਾ ਹੋਇਆ, ਮੈਂ ਪੁੱਛਿਆ ਅਤੇ ਰੋ ਪਈ। ਆਖਣ ਲੱਗੀ, ਹੋਰ ਕੀ ਕਰਦੀ? ਅਤੇ ਤੇਰਾ ਉਹ, ਮੈਂ ਪੁੱਛਿਆ, ਜਿਹਨੂੰ ਅਸਾਂ ਇੰਨੀਆਂ ਚਿੱਠੀਆਂ ਲਿਖੀਆਂ? ਆਖਣ ਲੱਗੀ, ਉਸ ਪੱਥਰ ਦਿਲ ਆਉਣਾ ਹੁੰਦਾ ਅਤੇ ਭੋਣ ਤੀਕ ਆ ਜਾਂਦਾ, ਹੋਰ ਕਿੰਨਾ ਚਿਰ ਉਡੀਕਦੀ? ਵਾਅਦਾ ਕਰ ਤੂੰ ਵੀ ਉਹਨੂੰ ਭੁੱਲ ਜਾਏਗਾ ਅਤੇ ਕਦੀ ਉਹਦਾ ਜ਼ਿਕਰ ਨਾ ਕਰੇਗਾ। ਮੈਂ ਵਾਅਦਾ ਕੀਤਾ, ਪਰ ਮੈਂ ਹੈਰਾਨ ਸਾਂ ਅਤੇ ਪਰੇਸ਼ਾਨ ਵੀ। ਹੁਣ ਕਿਸੇ ਦੀ ਉਹਦੇ ਮਮੇਰ ਨੇ, ਜਿਹੜਾ ਉਹਨੂੰ ਭੇਡ ਘੁੱਟ ਲੱਗਦਾ ਸੀ, ਆਉਣਾ ਅਤੇ ਉਹਨੂੰ ਨਾਲ ਲੈ ਜਾਣਾ ਸੀ। ਨਾ ਸਹੇਲੀਆਂ ਘੜਾ ਵਜਾਉਣਾ ਅਤੇ ਨਾ ਗਾਉਣ ਗਾਉਣਾ, ਨਾ ਕਿਸੇ ਮਹਿੰਦੀ ਲਾਉਣੀ ਅਤੇ ਨਾ ਘੜੋਲੀ ਭਰਨੀ। ਅਤੇ ਸਾਰਿਆਂ ਤੋਂ ਵੱਡੀ ਗੱਲ ਪਈ ਜਿਹੜਾ ਉਹਦੇ ਪਿੰਡੋਂ ਟੁਰ ਜਾਣ ਦੇ ਦੁੱਖ ਦਾ ਪਹਾੜ ਸਾਰੇ ਪਿੰਡ ਵਾਲਿਆਂ ਰਲ ਕੇ ਚੁੱਕਣਾ ਸੀ, ਉਹ ਹੁਣ ਮੇਰੇ ਇਕੱਲੇ ਉੱਤੇ ਟੈ ਪਿਆ ਸੀ। ਉਹਨੇ ਪਿੰਡ ਦੀਆਂ ਗਲੀਆਂ ਹੀ ਨਹੀਂ, ਸਾਡਾ ਪਸਾਰ ਵੀ ਸੁੰਝਾ ਕਰ ਜਾਣਾ ਸੀ। ਫਿਰ ਇੱਕ ਰਾਤੀਂ ਜਦੋਂ ਚੰਨ ਡੁੱਬ ਗਿਆ ਸੀ, ਹਵਾ ਬੰਦ ਸੀ ਅਤੇ ਬਾਕਾਂ ਤੋਂ ਆਜੜੀਆਂ ਦੀਆਂ ਥੱਕੀਆਂ ਹੋਈਆਂ ਆਵਾਜ਼ਾਂ ਆ ਰਹੀਆਂ ਸਨ, ਗਲੀ ਵਿੱਚ ਖੜਾਕ ਹੋਇਆ ਅਤੇ ਪੰਜ ਸੱਤ ਘੋੜ ਸਵਾਰ ਸਾਡੇ ਬੂਹੇ ਅੱਗੇ ਆ ਖਲੋਤੇ। ਉਹਨਾਂ ਵਿੱਚੋਂ ਕਈਆਂ ਕੋਲ ਬੰਦੂਕਾਂ ਅਤੇ ਛਵੀਆਂ ਸਨ। ਕਈ ਦਿਨਾਂ ਤੋਂ ਹਰ ਪਾਸਿਓਂ ਚੋਰੀਆਂ ਅਤੇ ਡਾਕਿਆਂ ਦੀਆਂ ਖਬਰਾਂ ਆ ਰਹੀਆਂ ਸਨ। ਸਾਡੇ ਹੋਸ਼ ਉੱਡ ਗਏ, ਪਰ ਫਿਰ ਅੱਬੇ ਹੋਰਾਂ ਅੱਗੇ ਹੋ ਕੇ ਬੂਹਾ ਖੋਲ੍ਹ ਦਿੱਤਾ। ਪਤਾ ਲੱਗਾ ਉਹ ਜੰਜ ਸੀ। ਪੂਰੇ 40 ਦਿਨਾਂ ਪਿੱਛੋਂ ਕਾਲੀ ਲੰਮੀ ਕੈਦ ਵਰਗੀ ਰਾਤ ਮੁੱਕੀ ਜਾਂ ਹੌਰੇ ਸ਼ੁਰੂ ਹੋਈ ਸੀ। ਥੋੜ੍ਹੇ ਚਿਰ ਪਿੱਛੋਂ ਉਹਦੇ ਮਾਂ ਪਿਓ, ਲੰਬੜਦਾਰ ਅਤੇ ਮੌਲਵੀ ਹੋਰੀ ਵੀ ਆ ਗਏ। ਮੈਨੂੰ ਛੱਤ 'ਤੇ ਖਲੋ ਕੇ ਨਿਗਰਾਨੀ ਕਰਨ ਲਈ ਕੱਲ੍ਹ ਦਿੱਤਾ ਗਿਆ। ਜਦੋਂ ਨਿਕਾਹ ਹੋ ਰਿਹਾ ਸੀ, ਮੈਂ ਛੱਤ 'ਤੇ ਖਲੋ ਕੇ ਹੌਕਾ ਦਿੱਤਾ, ਪਿੰਡ ਵਾਲਿਓ ਜਾਗੋ, ਪਿੰਡ ਲੁੱਟਿਆ ਗਿਆ ਜੇ। ਪਰ ਕਿਸੇ ਮੇਰੀ ਆਵਾਜ਼ ਨਾ ਸੁਣੀ। ਵਿਦਿਆ ਆਉਣ ਤੋਂ ਪਹਿਲੋਂ ਉਸ ਮੈਨੂੰ ਅੰਦਰ ਸਦਾਇਆ, ਘੁੱਟ ਕੇ ਜੱਫੀ ਪਾਈ, ਰੱਜ ਕੇ ਰੁੰਨੀ ਅਤੇ ਜਾਂਦਿਆਂ ਹੋਇਆਂ ਗਲੇਡੂ ਭਰੀ ਆਵਾਜ਼ ਵਿੱਚ ਆਖਣ ਲੱਗੀ, ਤੇਰੇ ਕੱਪੜਿਆਂ ਵਾਲੇ ਟਰੰਕ ਵਿੱਚ ਮੇਰੀ ਇੱਕ ਅਮਾਨਤ ਪਈ ਹੋਈ ਹੈ, ਸਾਂਭ ਕੇ ਰੱਖੀ। ਦੂਜੇ ਦਿਨ ਸਵੇਰ ਹੋਈ, ਚਿੜੀਆਂ ਬੋਲੀਆਂ, ਲਾਲੀਆਂ ਚਚਲਾਈਆਂ, ਕਾਂ ਵਿਛੜੇ ਹੋਇਆਂ ਦੇ ਸੁਣੇ ਲੈ ਕੇ ਬਨੇਰਿਆਂ 'ਤੇ ਆ ਬੈਠੇ। ਜੁਲਾਇਆਂ ਦੇ ਘਰ ਸਾਹਮਣੇ ਗੁਲਬਾਸੀ ਉੱਤੇ ਫੁੱਲ ਖਿੜੇ, ਮਸੀਤ ਦੀ ਖੂਹ ਦੀ ਚਰੱਖੜੀ ਵਿੱਚੋਂ ਕੁਰਲਾਣ ਦੀ ਆਵਾਜ਼ ਆਈ ਅਤੇ ਪੌੜੀਆਂ ਵਿਚਕਾਰ ਬਹਿ ਕੇ ਆਪਣੇ ਨਾਂ ਆਪਣੇ ਹੱਥ ਦੇ ਲਿਖੇ ਹੋਏ ਖੱਤ ਪੜ੍ਹਦਿਆਂ ਮੇਰੀਆਂ ਅੱਖਾਂ ਸਾਹਮਣੇ ਅੱਥਰੂਆਂ ਦਾ ਲੇ ਆ ਗਿਆ।